ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਹਾਂ ਗੁਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਨਾਰਥ ਅਮਰੀਕਾ ਨਿਊਜ਼। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਅਮਰੀਕੀ ਅਦਾਲਤ ਤੋਂ ਵੱਡਾ ਝਟਕਾ। ਕੇਸ ਦੀ ਸੁਣਵਾਈ ਦੀ ਥਾਂ ਬਦਲਣ ਦੀ ਅਪੀਲ ਅਦਾਲਤ ਨੇ ਕੀਤੀ ਖਾਰਜ। ਚੀਨ ਅਤੇ ਅਮਰੀਕਾ ਦੇ ਰਿਸ਼ਤਿਆਂ ਦੇ ਵਿੱਚ ਇੱਕ ਵਾਰ ਫਿਰ ਤਣਾਅ। ਚੀਨ ਨੇ ਅਮਰੀਕਾ ਉੱਤੇ ਲਗਾਇਆ ਇਲਜ਼ਾਮ, ਸਾਡੇ ਵਿਦਿਆਰਥੀਆਂ ਨੂੰ ਜ਼ਬਰਦਸਤੀ ਦੇਸ਼ ਦੇ ਵਿੱਚੋਂ ਕੱਢਿਆ ਜਾ ਰਿਹਾ ਬਾਹਰ। ਜਵਾਬੀ ਕਾਰਵਾਈ ਦੀ ਦਿੱਤੀ ਚੇਤਾਵਨੀ। ਅਗਲੇ 5 ਸਾਲਾਂ ਦੇ ਵਿੱਚ ਡਿਫੈਂਸ ਉੱਤੇ $8 ਬਿਲੀਅਨ ਖਰਚ ਕਰੇਗੀ ਕੈਨੇਡਾ ਦੀ ਸਰਕਾਰ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀਤਾ ਗਿਆ ਐਲਾਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਵਿੱਚ ਇਸ ਸਾਲ ਚੋਣਾਂ ਹੋਣ ਜਾ ਰਹੀਆਂ ਨੇ। ਅਜਿਹੇ ਦੇ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਟਰੰਪ ਨੂੰ ਇੱਕ ਵਾਰ ਫਿਰ ਵੱਡਾ ਝਟਕਾ ਲੱਗਿਆ। ਦਰਅਸਲ ਅਦਾਲਤ ਨੇ ਟਰੰਪ ਦੀ ਉਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਜਿਸ ਦੇ ਵਿੱਚ ਉਹਨਾਂ ਨੇ ਗੁਪਤ ਧਨ ਮਾਮਲੇ ਦੀ ਸੁਣਵਾਈ ਦੀ ਥਾਂ ਬਦਲਣ ਦੀ ਮੰਗ ਕੀਤੀ ਸੀ। ਸਾਬਕਾ ਰਾਸ਼ਟਰਪਤੀ ਟਰੰਪ ਦੇ ਵਕੀਲਾਂ ਨੇ ਅਦਾਲਤ ਨੂੰ ਸੁਣਵਾਈ ਮੁਲਤਵੀ ਕਰਨ ਦੀ ਬੇਨਤੀ ਕੀਤੀ ਸੀ, ਪਰ ਅਦਾਲਤ ਨੇ ਉਹਨਾਂ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਟਰੰਪ ਦੇ ਵਕੀਲਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਉੱਤੇ ਵਿਚਾਰ ਕਰਨਾ ਚਾਹੁੰਦੇ ਨੇ ਕਿ ਮੁਕੱਦਮੇ ਦੀ ਸੁਣਵਾਈ ਕਿਤੇ ਹੋਰ ਹੋਣੀ ਚਾਹੀਦੀ ਹੈ ਜਾਂ ਨਹੀਂ। ਉਹਨਾਂ ਨੇ ਦਲੀਲ ਦਿੱਤੀ ਹੈ ਕਿ ਟਰੰਪ ਨੂੰ ਨਿਊਯਾਰਕ ਦੇ ਵਿੱਚ ਇਨਸਾਫ ਨਹੀਂ ਮਿਲ ਸਕਦਾ। ਅਦਾਲਤ ਨੇ ਕਿਹਾ ਹੈ ਕਿ ਮੁਕੱਦਮੇ ਨੂੰ ਰੋਕਣ ਦਾ ਕੋਈ ਕਾਰਨ ਨਹੀਂ ਹੈ। ਦੱਸ ਦਈਏ ਕਿ ਟਰੰਪ ਚਾਹੁੰਦੇ ਸਨ ਕਿ ਕੇਸ ਦੀ ਸੁਣਵਾਈ ਮੈਨਹਟਨ ਤੋਂ ਇਲਾਵਾ ਕਿਤੇ ਹੋਰ ਹੋਵੇ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਸੁਝਾਅ ਦਿੱਤਾ ਹੈ ਕਿ ਮੁਕੱਦਮੇ ਨੂੰ ਸਟੇਟਨ ਆਈਲੈਂਡ ਉੱਤੇ ਤਬਦੀਲ ਕੀਤਾ ਜਾਣਾ ਚਾਹੀਦਾ ਹੈ। ਨਿਊਯਾਰਕ ਸਿਟੀ ਦੇ ਵਿੱਚ ਸਟੇਟਨ ਆਈਲੈਂਡ ਇੱਕੋ ਇੱਕ ਅਜਿਹਾ ਬਰੋ ਹੈ ਜੋ ਉਸਨੇ 2016 ਅਤੇ 2020 ਦੇ ਵਿੱਚ ਜਿੱਤਿਆ ਸੀ। ਧਿਆਨਯੋਗ ਹੈ ਕਿ ਹਸ਼ ਮਨੀ ਟ੍ਰਾਇਲ ਟਰੰਪ ਦੇ 4 ਅਪਰਾਧਿਕ ਦੋਸ਼ਾਂ ਦੇ ਵਿੱਚੋਂ ਪਹਿਲਾ ਮੁਕੱਦਮਾ ਹੈ ਅਤੇ ਅਮਰੀਕਾ ਦੇ ਵਿੱਚ ਇਹ ਕਿਸੇ ਸਾਬਕਾ ਰਾਸ਼ਟਰਪਤੀ ਖਿਲਾਫ ਪਹਿਲਾ ਮੁਕੱਦਮਾ ਹੈ। ਕਈ ਦੇਸ਼ਾਂ ਦੇ ਵਿੱਚ ਭਾਰਤ ਨਾਲ ਸੰਬੰਧਿਤ ਵੱਖਵਾਦੀਆਂ ਉੱਤੇ ਵੱਡੇ ਹਮਲੇ ਹੋਏ, ਕਈਆਂ ਦਾ ਕਤਲ ਹੋਇਆ ਤੇ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਵਿਵਾਦ ਵਧਦਾ ਜਾ ਰਿਹਾ ਹੈ। ਤੇ ਹੁਣ ਪਾਕਿਸਤਾਨ ਦੇ ਇਲਜ਼ਾਮਾਂ ਤੋਂ ਬਾਅਦ ਅਮਰੀਕਾ ਨੇ ਇਸ ਸੰਬੰਧੀ ਬਿਆਨ ਜਾਰੀ ਕਰਕੇ ਦੋਹਾਂ ਦੇਸ਼ਾਂ ਨੂੰ ਗੱਲਬਾਤ ਰਾਹੀਂ ਹੱਲ ਕੱਢਣ ਦੀ ਅਪੀਲ ਕੀਤੀ। US ਸਟੇਟ ਡਿਪਾਰਟਮੈਂਟ ਦੇ ਬੁਲਾਰੇ ਮੈਥਿਊ ਮਿਲਰ ਨੇ ਕਿਹਾ ਹੈ ਕਿ ਅਸੀਂ ਇਸ ਮੁੱਦੇ ਉੱਤੇ ਮੀਡੀਆ ਰਿਪੋਰਟਾਂ ਉੱਤੇ ਨਜ਼ਰ ਰੱਖ ਰਹੇ ਹਾਂ। ਅਸੀਂ ਦੋਸ਼ਾਂ ਉੱਤੇ ਟਿੱਪਣੀ ਨਹੀਂ ਕਰਾਂਗੇ। ਅਸੀਂ ਇਸ ਮਾਮਲੇ ਦੇ ਵਿੱਚ ਉਲਝਣਾ ਨਹੀਂ ਚਾਹੁੰਦੇ, ਪਰ ਅਸੀਂ ਦੋਵਾਂ ਧਿਰਾਂ ਨੂੰ ਗੱਲਬਾਤ ਰਾਹੀਂ ਹੱਲ ਕੱਢਣ ਲਈ ਕਹਾਂਗੇ। So the Secretary did speak with the Foreign Minister of Pakistan on Friday to reaffirm our robust partnership, which advances the prosperity of Pakistan and the United States. The Secretary and Foreign Minister Dar discussed the importance of continued cooperation on counterterrorism, expanding our trade and investment partnership, and advancing women's economic security and empowerment. Following the media reports about this issue, we don't have any comment on the underlying allegations, but of course, while we're not going to get in the middle of this situation, we encourage both sides to avoid escalation and find a resolution through dialogue. Reports, but I will say that the upcoming US-Iraq Higher Coordinating Committee meeting next week, next Monday, will highlight our shared bilateral priorities and the broad relationship between our two countries, including energy independence, financial reform, services for the Iraqi people, strengthening democracy and the rule of law, and enhancing educational and cultural relations. Representatives from Iraq's Kurdistan regional government will participate in these discussions. The United States supports a strong, resilient Iraqi Kurdistan region within a sovereign, stable, and secure federal Iraq, and we encourage the government of Iraq and the KRG to redouble efforts to resolve long-standing issues, bringing economic benefits to all Iraqis. ਅਮਰੀਕੀ ਖਜ਼ਾਨਾ ਸਕੱਤਰ ਜੈਨੇਟ ਯੈਲਨ ਨੇ ਕਿਹਾ ਹੈ ਕਿ ਬਾਈਡਨ ਪ੍ਰਸ਼ਾਸਨ ਚੀਨ ਉੱਤੇ ਅਜਿਹੀ ਉਦਯੋਗਿਕ ਨੀਤੀ ਨੂੰ ਬਦਲਣ ਲਈ ਦਬਾਅ ਬਣਾਏਗਾ ਜੋ ਅਮਰੀਕਾ ਦੇ ਵਿੱਚ ਨੌਕਰੀਆਂ ਨੂੰ ਖਤਰੇ ਦੇ ਵਿੱਚ ਪਾਉਂਦੀ ਹੈ। ਉਹਨਾਂ ਦਾ ਇਹ ਬਿਆਨ ਚੀਨੀ ਅਧਿਕਾਰੀਆਂ ਦੇ ਨਾਲ 4 ਦਿਨ ਦੀ ਗੱਲਬਾਤ ਦੇ ਖਤਮ ਹੋਣ ਤੋਂ ਬਾਅਦ ਆਇਆ ਹੈ। ਜੈਨੇਟ ਯੈਲਨ ਨੇ ਯੂਕਰੇਨ ਜੰਗ ਦੇ ਵਿੱਚ ਚੀਨੀ ਕੰਪਨੀਆਂ ਵੱਲੋਂ ਰੂਸ ਨੂੰ ਸਮਰਥਨ ਦੇਣ ਬਾਰੇ, ਅਮਰੀਕੀ ਚਿੰਤਾਵਾਂ ਅਤੇ ਰਾਸ਼ਟਰੀ ਸੁਰੱਖਿਆ ਬਾਰੇ ਵੀ ਚਰਚਾ ਕੀਤੀ। ਦੱਸ ਦਈਏ ਕਿ ਯੈਲਨ ਦੇ ਰੂਸ ਦੌਰੇ ਦੇ ਕੇਂਦਰ ਦੇ ਵਿੱਚ ਮੁੱਖ ਵਿਸ਼ਾ ਉਦਯੋਗਿਕ ਨੀਤੀ ਅਤੇ ਚੀਨ ਦੀ ਨਿਰਮਾਣ ਸਮਰੱਥਾ ਦਾ ਮੁੱਦਾ ਸੀ, ਕਿਉਂਕਿ ਅਮੀਰ ਦੇਸ਼ਾਂ ਨੂੰ ਡਰ ਹੈ ਕਿ ਚੀਨ ਤੋਂ ਸਸਤੇ ਉਤਪਾਦਾਂ ਦੀ ਬਰਾਮਦ ਨਾਲ ਉਹਨਾਂ ਦੇ ਦੇਸ਼ ਦੇ ਕਾਰਖਾਨੇ ਪ੍ਰਭਾਵਿਤ ਹੋਣਗੇ। 1 year ago, I laid out our administration's approach to China
outlining 3 key objectives. The United States will pursue a healthy economic relationship with China. We will seek to cooperate with China on global challenges, and we will deploy our economic tools when needed and in a narrowly targeted manner to protect our national security and that of our allies, as well as human rights. President Biden and I firmly reject the idea that the United States should decouple from China. A full economic separation is neither practical nor desirable, as both the U.S. and China have affirmed in public statements following our high-level bilateral meetings. Indeed, America's economic strategy is centered around investing in our economic strength. Over the past 3 years, our administration's policies have helped drive an historic economic recovery and laid the foundation for long-term economic growth. We're also deepening our ties with allies and partners around the world while continuing to pursue the broad swath of economic activities between the U.S. and China that can benefit both countries. Our conviction in the importance of a healthy economic relationship is rooted in an understanding of the roles that the United States and China play in the global economy. Together, the U.S. and China represent 40% of global GDP. We have the world's largest financial systems. Countries around the world watch both of our economies, but also our interactions, as they're crucial to global growth. The U.S. is China's largest trading partner, and China is the United States' 3rd largest trading partner following Canada and Mexico. ਚੀਨ ਅਤੇ ਅਮਰੀਕਾ ਦੇ ਆਪਸੀ ਰਿਸ਼ਤਿਆਂ ਦੇ ਵਿੱਚ ਤਣਾਅ ਇੱਕ ਵਾਰ ਫਿਰ ਵਾਧਾ ਨਜ਼ਰ ਆ ਰਿਹਾ ਹੈ। ਚੀਨ ਨੇ ਅਮਰੀਕਾ ਉੱਤੇ ਬਿਨਾਂ ਕਿਸੇ ਸਬੂਤ ਦੇ ਚੀਨੀ ਵਿਦਿਆਰਥੀਆਂ ਨੂੰ ਜ਼ਬਰਦਸਤੀ ਡਿਪੋਰਟ ਕਰਨ ਦਾ ਦੋਸ਼ ਲਾਇਆ। ਚੀਨ ਨੇ ਇਸ ਸੰਬੰਧੀ ਅਮਰੀਕਾ ਨੂੰ ਜਵਾਬੀ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਚੀਨੀ ਸਟੇਟ ਡਿਪਾਰਟਮੈਂਟ ਨੇ ਕਿਹਾ ਹੈ ਕਿ ਅਮਰੀਕਾ ਵੱਲੋਂ ਰਾਸ਼ਟਰੀ ਸੁਰੱਖਿਆ ਦੀ ਧਾਰਨਾ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਹੈ ਕਿ ਅਮਰੀਕਾ ਨੇ ਬਿਨਾਂ ਕਿਸੇ ਪੁਖਤਾ ਸਬੂਤ ਦੇ ਮਨਮਾਨੇ ਢੰਗ ਨਾਲ ਚੀਨੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਨੇ। ਉਹਨਾਂ ਦੇ ਅਮਰੀਕਾ ਵਿੱਚ ਦਾਖਲ ਹੋਣ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ ਤੇ ਉਹਨਾਂ ਨੂੰ ਜ਼ਬਰੀ ਡਿਪੋਰਟ ਕੀਤਾ ਜਾ ਰਿਹਾ ਹੈ। ਡਿਪਾਰਟਮੈਂਟ ਨੇ ਕਿਹਾ ਹੈ ਕਿ ਅਮਰੀਕਾ ਦੀ ਇਸ ਕਾਰਵਾਈ ਦੇ ਕਾਰਨ ਉਹਨਾਂ ਵਿਦਿਆਰਥੀਆਂ ਦਾ ਭਾਰੀ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਹੈ ਕਿ ਇਸ ਤੋਂ ਪਤਾ ਲੱਗਦਾ ਹੈ ਕਿ ਅਮਰੀਕੀ ਅਧਿਕਾਰੀ ਚੀਨੀ ਕਾਮਿਆਂ ਨੂੰ ਦੇਸ਼ ਨਿਕਾਲਾ ਦੇਣ ਦਾ ਬਹਾਨਾ ਬਣਾ ਰਹੇ ਨੇ। ਇਹ ਪੂਰੀ ਤਰ੍ਹਾਂ ਪੱਖਪਾਤੀ ਅਤੇ ਰਾਜਨੀਤੀ ਤੋਂ ਪ੍ਰੇਰਿਤ ਜਾਪਦਾ ਹੈ। ਦੂਜੇ ਪਾਸੇ ਅਮਰੀਕਾ ਨੇ ਚੀਨ ਦੇ ਦੋਸ਼ਾਂ ਨੂੰ ਖਾਰਜ ਕੀਤਾ। ਅਮਰੀਕਾ ਦੇ ਵਿੱਚ ਚੀਨ ਦੇ ਰਾਜਦੂਤ ਸ਼ੀ ਫੇਂਗ ਦਾ ਕਹਿਣਾ ਹੈ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਅਮਰੀਕਾ ਆਉਣ ਵਾਲੇ ਚੀਨੀ ਲੋਕਾਂ ਅਤੇ ਵਿਦਿਆਰਥੀਆਂ ਨੂੰ ਹਰ ਮਹੀਨੇ ਐਂਟਰੀ ਦੇਣ ਤੋਂ ਮਨ੍ਹਾ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਹੈ ਕਿ ਵਿਦਿਆਰਥੀਆਂ ਦੇ ਕੋਲ ਨਾਜਾਇਜ਼ ਵੀਜ਼ਾ ਸੀ, ਜਿਸ ਕਾਰਨ ਵਿਦਿਆਰਥੀਆਂ ਨੂੰ ਡਿਪੋਰਟ ਕੀਤਾ ਗਿਆ। ਆਉਣ ਵਾਲੇ ਸਾਲਾਂ ਦੇ ਵਿੱਚ ਕੈਨੇਡਾ ਡਿਫੈਂਸ ਉੱਤੇ $ਬਿਲੀਅਨ ਖਰਚ ਕਰੇਗਾ। ਓਨਟਾਰੀਓ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਐਲਾਨ ਕੀਤਾ ਕਿ ਅਗਲੇ 5 ਸਾਲਾਂ ਦੇ ਵਿੱਚ ਡਿਫੈਂਸ ਦੇ ਖੇਤਰ ਵਿੱਚ ਫੈਡਰਲ ਸਰਕਾਰ ਵੱਲੋਂ $8 ਬਿਲੀਅਨ ਦਾ ਨਿਵੇਸ਼ ਕੀਤਾ ਜਾਵੇਗਾ। ਟਰੂਡੋ ਨੇ ਕਿਹਾ ਹੈ ਕਿ ਇਸ ਤੋਂ ਇਲਾਵਾ ਅਗਲੇ 2 ਦਹਾਕਿਆਂ ਦੇ ਵਿੱਚ ਸਰਕਾਰ ਨਵੇਂ ਇਕਵਿਪਮੈਂਟ ਅਤੇ ਇਨਫਰਾਸਟ੍ਰਕਚਰ, ਜਿਸ ਦੇ ਵਿੱਚ ਕੈਨੇਡੀਅਨ ਏਅਰ ਅਤੇ ਸਮੁੰਦਰੀ ਫਲੀਟ ਵੀ ਸ਼ਾਮਲ ਹੋਵੇਗਾ, ਕਮਿਊਨੀਕੇਸ਼ਨ ਟੈਕਨੋਲੋਜੀ ਅਤੇ ਮਿਲਟਰੀ ਮੁਲਾਜ਼ਮਾਂ ਦੇ ਲਈ ਸਰਵਿਸਿਜ਼ ਉੱਤੇ $73 ਬਿਲੀਅਨ ਖਰਚਣ ਦਾ ਟੀਚਾ ਸਰਕਾਰ ਮਿੱਥ ਕੇ ਚੱਲ ਰਹੀ ਹੈ। People who fought to defend what Canada stands for: freedom, justice, fairness, and peace. A lot of people who didn't come home. They were a generation that made immense sacrifices so we, their children, grandchildren, and great-grandchildren could live in peace. Service to country and to Canadian values defines who we are. We've always known that we're the best country in the world, so we understand our obligation to do our part. It's what we did in World War I and World War II, where names like Vimy Ridge, Dieppe, and Juno Beach became part of Canadian lore. And it's what we did in the decades that followed. It's why Kapyong Hill in Korea, Camp Nathan Smith in Kandahar,
and Kampadadsi in Latvia are so meaningful. Today, we are announcing our next commitment to our armed forces and to Canadians' security with the investments laid out in Our North, Strong and Free. It makes $73 billion worth of investments over the next 20 years. Our North, Strong and Free invests in new surveillance capabilities for land, sea and air in the North. It leverages Canada's world-class technology, including in AI and quantum, so we can stay ahead of the curve. It creates jobs and, importantly, it supports all those of you who serve. This is about protecting our values, our sovereignty, and our North. Indigenous peoples have long been integral to Canada's identity as a northern nation, but too often defence in the North has been entirely separate from the people who've lived there for millennia. This must never again be the case. Our investments in the North must serve both Canada's defence and the well-being and success of the Inuit, First Nations and Métis who've always been its stewards. This is something I've heard directly from Inuit leadership and a crucial piece of our work together to advance the Arctic and Northern policy framework. ਅਪ੍ਰੈਲ ਮਹੀਨੇ ਨੂੰ ਕੈਨੇਡਾ ਭਰ ਦੇ ਵਿੱਚ ਸਿੱਖ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ। ਇਸ ਮਹੀਨੇ ਕੈਨੇਡਾ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਦੇ ਇੱਕ ਪ੍ਰੋਗਰਾਮ ਦਾ ਪ੍ਰਬੰਧ ਵਿਨੀਪੈਗ ਦੇ ਵਿੱਚ ਕੀਤਾ ਗਿਆ, ਜਿੱਥੇ ਸਿੱਖ ਹੈਰੀਟੇਜ ਮਹੀਨੇ ਦੇ ਸੰਬੰਧ ਵਿੱਚ ਬੱਚਿਆਂ ਦੇ ਸਿੱਖ ਇਤਿਹਾਸ ਸੰਬੰਧੀ ਪ੍ਰਸ਼ਨ ਵੀ ਪੁੱਛੇ ਗਏ। ਬੱਚਿਆਂ ਨੂੰ ਵੱਖ-ਵੱਖ ਉਮਰ ਵਰਗਾਂ ਦੇ ਵਿੱਚ ਵੰਡ ਕੇ ਉਹਨਾਂ ਤੋਂ ਸਿੱਖ ਇਤਿਹਾਸ ਸੰਬੰਧੀ ਪ੍ਰਸ਼ਨ ਪੁੱਛੇ ਗਏ ਤਾਂ ਜੋ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਿਆ ਜਾ ਸਕੇ ਤੇ ਅਖੀਰ ਵਿੱਚ ਜੇਤੂ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਖਾਲਸਾ ਸਾਜਨਾ ਦਿਵਸ ਮੁਹਿੰਮ 2024 ਸਾਰੇ ਮਾਪਿਆਂ ਨੂੰ, ਸਾਰੇ ਅਧਿਆਪਕਾਂ ਨੂੰ, ਸਾਰੇ ਭਾਈਚਾਰੇ ਨੂੰ, ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਲਿਆ, ਬਹੁਤ-ਬਹੁਤ ਮੁਬਾਰਕਾਂ। ਸੌਖਾ ਕੰਮ ਨਹੀਂ, ਪਰ ਸਫਲਤਾ ਦਿਸ ਰਹੀ ਹੈ। ਕੱਲੀ ਸਫਲਤਾ ਹੀ ਨਹੀਂ ਦਿਸ ਰਹੀ, ਵਿਜ਼ਨ ਵੀ ਦਿਸ ਰਿਹਾ। ਵਿਜ਼ਨ ਕਿਉਂ ਦਿਸ ਰਿਹਾ? ਕਿਉਂਕਿ ਇਸ ਸਮਾਗਮ ਦਾ ਨਾਮ ਖਾਲਸਾ ਸਾਜਨਾ ਦਿਵਸ ਮੁਹਿੰਮ ਵੀ ਹੋ ਸਕਦਾ ਸੀ, ਪਰ ਆਰਗੇਨਾਈਜ਼ਰਸ ਨੇ ਦਾ ਪੰਜਾਬ ਟਾਕਸ ਬਾਈ ਜੀ ਹਰਮਨਪ੍ਰੀਤ ਸਿੰਘ, ਇਹਨਾਂ ਨੇ ਨਾਂ ਰੱਖਿਆ ਪਹਿਲੀ। ਮੈਨੂੰ 121ਵੀਂ ਵੀ ਦਿਸ ਰਹੀ ਹੈ, 21ਵੀਂ ਵੀ ਦਿਸ ਰਹੀ ਹੈ, 31ਵੀਂ ਵੀ ਦਿਸ ਰਹੀ ਹੈ, 15ਵੀਂ, 20ਵੀਂ, 30ਵੀਂ ਵੀ ਦਿਸ ਰਹੀ ਹੈ। ਇਹ ਗੱਲ ਮੈਂ ਤਾਂ ਐਮਫਸਾਈਜ਼ ਕਰਨਾ ਚਾਹੁੰਦਾ ਕਿ ਇਹ ਇੱਕ ਜਰਨੀ ਨਵੀਂ ਸ਼ੁਰੂ ਹੋਈ ਹੈ ਜਿਹੜੀ ਬਹੁਤ ਲੰਮਾ ਸਮਾਂ ਚੱਲੇ, ਪ੍ਰਮਾਤਮਾ ਕਰੇ। ਤੇ ਤੁਹਾਡਾ ਯੋਗਦਾਨ, ਬੱਚਿਆਂ ਦੀ ਪਾਰਟਿਸਿਪੇਸ਼ਨ, ਬੱਚਿਆਂ ਦਾ ਹੌਸਲਾ ਸਾਨੂੰ ਇਹ ਦੱਸ ਰਿਹਾ ਕਿ ਲੰਮਾ ਚੱਲੂ। ਜਿਨ੍ਹਾਂ ਬੱਚਿਆਂ ਨੂੰ ਪਹਿਲੇ ਦਿਨ 1 ਜਾਂ 2 ਬਾਣੀਆਂ ਆਉਂਦੀਆਂ ਸੀ, 3 ਬਾਣੀਆਂ ਆਉਂਦੀਆਂ ਸੀ, ਤੇ ਹੁਣ ਜਦੋਂ ਉਹਨਾਂ ਨਾਲ ਗੱਲ ਕਰਦੇ ਆ ਤਾਂ ਕਿਸੇ ਨੂੰ 5 ਬਾਣੀਆਂ ਆਉਂਦੀਆਂ, ਕਿਸੇ ਨੂੰ 7 ਬਾਣੀਆਂ ਕੰਠ ਨੇ। ਅਸੀਂ ਉਹ ਬੱਚੇ ਖੱਟੇ ਆ ਜਿਹੜੇ ਮੇਰੇ ਕੋਲੇ ਆ ਕੇ 4.5 ਸਾਲ ਦੀ ਉਮਰ ਹੈ, 6 ਤੋਂ ਮੁਕਾਬਲਾ ਸ਼ੁਰੂ ਹੁੰਦਾ। ਬੱਚਾ ਆਪਣੀ ਮਾਂ ਦੇ ਨਾਲ ਆਉਂਦਾ ਤੇ ਇਹ ਗੱਲ ਕਰਦਾ ਕਿ ਮੈਂ 4.5 ਸਾਲ ਦਾ, ਮੈਨੂੰ ਪਤਾ ਮੈਂ ਪਾਰਟਿਸਿਪੇਸ਼ਨ ਦੇ ਵਿੱਚ ਨਹੀਂ ਆਉਂਦਾ, ਪਰ ਤੁਸੀਂ ਮੇਰੇ ਤੋਂ 6 ਪੌੜੀਆਂ ਆਨੰਦ ਸਾਹਿਬ ਦੀਆਂ ਸੁਣ ਲਓ। ਅਸੀਂ ਇਹ ਖੱਟਿਆ। ਜੇ ਕੋਈ ਮੈਨੂੰ ਪੁੱਛੇ ਵੀ ਕੀ ਖੱਟਿਆ, ਤਾਂ ਸਾਡੇ ਕੋਲੇ 4 ਸਾਲ ਦਾ ਬੱਚਾ ਇੱਕ ਆਇਆ ਜਿਸ ਨੇ ਮੁਕੰਮਲ ਆਰਤੀ ਸਾਨੂੰ ਸੁਣਾਈ ਹੈ। ਸੋ ਇਹਨਾਂ ਦੇ ਨਾਲ ਹੀ ਸਾਡੇ ਕੋਲੇ ਰਿਜ਼ਲਟ ਆ ਗਏ ਆ ਜੀ। ਸੋ ਨਾਲ ਹੀ ਗੁਰਦੁਆਰਾ ਸਾਹਿਬ ਤੋਂ ਸਿੱਖ ਸੁਸਾਇਟੀ ਆਫ ਮੈਨੀਟੋਬਾ ਤੋਂ ਸਾਡੇ ਜਿਹੜੀ ਕਮੇਟੀ ਉਹ ਵੀ ਜ਼ਰੂਰ ਪਰਲੇ ਪਾਸੇ, ਮੈਂ ਚਾਹੁੰਦਾ ਮੇਰੇ ਖੱਬੇ ਹੱਥ ਸੁਜੇਦਰ ਖੜੇ ਹੋ ਜਾਣ। ਮਾਤਾ ਭੈਣਾਵਾਂ ਦਾ ਜਿਹੜਾ ਯੋਗਦਾਨ ਉਹ ਵੇਖਿਆ ਜਾਵੇਗਾ। ਇੱਕ ਕੰਪੀਟੀਸ਼ਨ ਕਰਾਵਾਂਗੇ, ਛੋਟੇ ਬੱਚਿਆਂ ਦੇ ਕੰਘਾ ਕੇਸ ਕਰਕੇ ਜੂੜਾ ਕਰਨਾ ਹੈ ਤੇ ਫਿਰ ਰੁਮਾਲ ਜਾਂ ਪਟਕਾ ਸਿਰ ਦੇ ਉੱਪਰ ਸਜਾਉਣਾ ਹੈ। ਕਿਹੜਾ ਬੱਚਾ, ਕਿਹੜੀ ਮਾਂ ਭੈਣ ਸੋਹਣਾ ਜੂੜਾ ਕਰਦੀ ਹੈ ਤੇ ਸੋਹਣਾ ਪਟਕਾ ਜਾਂ ਰੁਮਾਲ ਬੱਚੇ ਦੇ ਸਿਰ ਤੇ ਸਜਾਉਂਦੀ ਹੈ, ਉਹ ਵੀ ਕੰਪੀਟੀਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕਰਾਂਗੇ ਇੱਥੇ। ਸੋ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਪ੍ਰੋਗਰਾਮ ਹੋਰ ਵੀ ਆਪਾਂ ਉਲੀਕਾਂਗੇ। ਸੋ ਇਹੋ ਹੀ ਬੇਨਤੀ ਹੈ, ਕਿਉਂਕਿ ਇੱਕ ਹਮਲਾ ਵੱਜਿਆ ਆ ਪੂਰੇ ਕੈਨੇਡਾ ਦੇ ਵਿੱਚ ਹੀ, ਹਰ ਇੱਕ ਗੁਰੂ ਘਰ ਦੇ ਵਿੱਚ ਹੀ। ਜੇਕਰ ਭਾਈ ਕੰਮਾਂ ਤੇ ਜਾਂਦੇ ਨੇ ਮੇਰੇ ਵੀਰ, ਭੈਣਾਂ ਘਰੇ ਨੇ। ਆ ਹੁਣੇ ਬੇਟੀ ਕਵਿਤਾ ਗਾ ਕੇ ਗਈ ਹੈ ਰਮਨੀਕ ਕੌਰ,
ਮੈਂ ਜਦੋਂ ਵੀ ਗੁਰਦੁਆਰਾ ਸਾਹਿਬ ਆਉਣਾ ਬੱਚੀ ਮੈਨੂੰ ਗੁਰਦੁਆਰਾ ਸਾਹਿਬ ਹੀ ਮਿਲਦੀ ਹੈ। ਠੀਕ ਹੈ। ਇਸ ਤੋਂ ਪਹਿਲਾਂ ਸਮਾਈਲ ਕੌਰ ਬੱਚੀ ਆਈ ਸੀ, ਉਹਨਾਂ ਨੇ ਕਵਿਤਾ ਗਾਈ। ਉਹ ਬੱਚੀ ਵੀ ਲਗਭਗ ਆਪਣੇ ਪੇਰੈਂਟਸ ਦੇ ਨਾਲ ਮੈਨੂੰ ਗੁਰਦੁਆਰਾ ਸਾਹਿਬ ਹੀ ਮਿਲਦੀ ਹੈ। ਜੇਕਰ ਅਸੀਂ ਬੱਚਿਆਂ ਨੂੰ ਗੁਰੂ ਘਰ ਲਿਆਵਾਂਗੇ ਤੇ ਸਾਡੇ ਬੱਚਿਆਂ ਵਿੱਚ ਵੀ ਚਾਅ ਪੈਦਾ ਹੋਊ। 16 ਅਪ੍ਰੈਲ ਨੂੰ ਲਿਬਰਲ ਸਰਕਾਰ ਦਾ ਬਜਟ ਪੇਸ਼ ਹੋਣਾ ਹੈ, ਜਿਸ ਨੂੰ ਲੈ ਕੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਵੱਲੋਂ ਨਿਊਜ਼ ਕਾਨਫਰੰਸ ਕੀਤੀ ਗਈ। ਪੋਲੀਵਰ ਨੇ ਬਜਟ ਤੋਂ ਪਹਿਲਾਂ ਫੈਡਰਲ ਸਰਕਾਰ ਨੂੰ ਆਪਣੇ ਕਾਰਬਨ ਟੈਕਸ ਦੇ ਵਿੱਚ ਕੀਤੇ ਵਾਧੇ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਪੋਲੀਵਰ ਨੇ ਕਿਹਾ ਹੈ ਕਿ ਕਾਰਬਨ ਟੈਕਸ ਦੇ ਵਿੱਚ ਵਾਧੇ ਕਾਰਨ ਕੈਨੇਡੀਅਨ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਜਿਸ ਨੂੰ ਰੱਦ ਕਰਨਾ ਜ਼ਰੂਰੀ ਹੈ। ਉਹਨਾਂ ਟਰੂਡੋ ਉਤੇ ਨਿਸ਼ਾਨੇ ਸਾਧਦਿਆਂ ਕਿਹਾ ਹੈ ਕਿ ਹੁਣ ਤੱਕ ਟਰੂਡੋ ਅਤੇ ਉਸ ਦੀ ਸਰਕਾਰ ਵੱਲੋਂ ਕੀਮਤਾਂ ਨੂੰ ਘਟਾਉਣ ਦੀ ਥਾਂ ਉਹਨਾਂ ਦੇ ਵਿੱਚ ਵਾਧੇ ਹੀ ਕੀਤੇ ਗਏ ਨੇ, ਜੋ ਕਿ ਸਰਾਸਰ ਗਲਤ ਹੈ। That after 8 years, Justin Trudeau is not worth the cost, crime, or corruption. He's not worth the cost. You see that every day at the grocery store when you take the items out of and run them through the scan, and you see that number getting bigger and bigger. You sometimes feel like you have to put things back in the cart and return them to the shelves because you can't afford to pay the bill. This is a common story now. 1 in 10 Torontonians are going to a food bank after 8 years of Justin Trudeau. 1 in 10. You imagine that? One of the biggest and wealthiest cities in the world. 2 million food bank visits a year in Canada. That's a record-smashing increase of 32% since Trudeau took office. Next year, we expect 1 million more annual visits because food prices continue to rise faster than wages. After 8 years of Justin Trudeau, we've had 28 dead bodies in freezers outside the St. John's Hospital next to a dumpster because their families can't afford a burial or cremation. These, in Aramakto, 50 military families are eating at the local food bank. Military families who risk their lives for us are not getting enough to pay for their groceries. After 8 years of Trudeau, there are now 35 homeless encampments in Halifax, in one city. These encampments are now visible everywhere you go. The food professor, Sylvain Charlebois, reveals that after 8 years of Trudeau, not only is the price of food going up, but the amount Canadians have to pay for it is going down. In other words, most families are spending less than is necessary to buy their families an affordable a nutritious basket of food. That means people are going malnourished. Scurvy is making a comeback after 8 years of Justin Trudeau. These are the real world consequences of Justin Trudeau and the NDP doubling the national debt, raising taxes on middle class and poor Canadians. Trudeau famously said, ਸਰੀ ਦੇ ਹਸਪਤਾਲਾਂ ਦੇ ਵਿੱਚ ਸਟਾਫ ਦੀ ਘਾਟ ਇੱਕ ਵੱਡਾ ਮੁੱਦਾ ਹੈ। ਸਟਾਫ ਦੀ ਕਮੀ ਦੇ ਕਾਰਨ ਲੋਕਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਰੇਜ਼ਰ ਹੈਲਥ ਅਧਿਕਾਰੀਆਂ ਦੇ ਅਨੁਸਾਰ ਸਟਾਫ ਦੀ ਘਾਟ ਨੂੰ ਪੂਰਾ ਕਰਨ ਲਈ ਉਹ ਹਰ ਤਰੀਕਾ ਵਰਤ ਰਹੇ ਨੇ। ਕੌਮਾਂਤਰੀ ਪੱਧਰ ਉਤੇ ਲੋਕਾਂ ਨੂੰ ਇੱਥੇ ਨੌਕਰੀ ਕਰਨ ਲਈ ਪ੍ਰੇਰ ਰਹੇ ਨੇ, ਪਰ ਇੱਥੇ ਲੋੜ ਮੁਤਾਬਕ ਸਟਾਫ ਦੀ ਘਾਟ ਦੀ ਸਮੱਸਿਆ ਹੈ ਅਤੇ ਤੁਰੰਤ ਹੱਲ ਕਰਨਾ ਚਾਹੀਦਾ ਹੈ। ਇਸ ਸੰਬੰਧੀ ਉਹ ਸਰਕਾਰ ਨੂੰ ਕੋਈ ਕਦਮ ਚੁੱਕਣ ਦੀ ਮੰਗ ਕਰ ਰਹੇ ਨੇ ਤਾਂ ਕਿ ਲੋਕਾਂ ਦੀਆਂ ਮੁਸ਼ਕਲਾਂ ਘਟ ਸਕਣ। Moments, yes, we have lost patients, and it's not because our doctors are not able to treat them, it's because of facility ਜਿਹੜੀ ਆਪਾਂ ਨੂੰ ਚਾਹੀਦੀ ਹੈ ਹੁਣ ਇੰਨੇ nearly 750,000 7 ਲੱਖ ਦੇ ਹਿਸਾਬ ਜਿਹੜੀ ਆਪਣੀ ਪੋਪੂਲੇਸ਼ਨ ਹੈ ਸਰੀ ਦੇ ਹਿਸਾਬ ਨਾਲ ਜਿਵੇਂ ਆਪਾਂ ਨੂੰ ਚਾਹੀਦਾ ਉਹ ਹਲੇ ਨਹੀਂ ਹੈ। ਉਹਦੇ ਕਰਕੇ patients are suffering, having to transfer them under these critical conditions, ਹੈ ਨਾ। ਆਪਾਂ ਉਹਨਾਂ ਨੂੰ across the bridge, traffic 'ਚ, ambulance 'ਚ, you can well imagine how critical it is and under those circumstances to transfer a patient to Royal Columbian Hospital ਜਾਂ St. Paul's Hospital ਜਿੱਥੇ facilities ਹੈਗੀਆਂ ਉਹਨਾਂ ਨੂੰ ਆਪਾਂ treat ਕਰਨ ਲਈ। During that time, every second counts. And in that time, if we are doing other things, transferring the patient, we are losing important seconds. Vancouver 'ਚ ਆਪਣੇ different hospitals ਹੈਗੇ ਆ specialized, ਜਿਵੇਂ children's and women's hospital ਹੈਗਾ, there is
2 big hospitals at a tertiary level that handle patients. St. Paul's Hospital हैगा, Vancouver General हैगा, Mount St. Joe's Hospital हैगा, rehab center हैगे हैं. It's not about, we need to be equal to somebody in that sense, but we need equity of care. We have 6 times less beds than the city of Vancouver, yet in just 5 years, Surrey will be bigger population-wise than Vancouver. Quite frankly, I think we probably need a 3rd hospital here, the way the population is growing, and we're just not getting the kind of infrastructure we need. It's extremely troubling to know that we have 6,000 births taking place at Surrey Memorial Hospital, yet it's only a capacity for 4,000. We just seem to be putting a Band-Aid on the solution. We have the new Cloverdale Hospital coming, not till 2030, but it's a small hospital and it doesn't even have a maternity ward. We have a new facility under construction for people struggling with kidney disease to ensure they get the support they need. And of course, the cardiac cath labs underway to ensure if you have a heart attack in Surrey, you can get the care that you need right here. Yes, बड़ी खुशी दी न्यूज़ है कि ਆਪਾਂ ਹੁਣ ਨਵਾਂ ਟਾਵਰ ਕਰ ਰਹੇ ਹਾਂ, ਨਵਾਂ ਹਸਪੀਟਲ ਕਰ ਰਹੇ ਹਾਂ, ਬਟ ਕੱਲ ਨੂੰ ਆਪਾਂ ਕਿਵੇਂ ਪੇਸ਼ੈਂਟਸ ਆਪਣੇ ਮੈਨੇਜ ਕਰ ਰਹੇ ਹਾਂ ਹਾਲਵੇਜ਼ 'ਚ, ਨੈਕਸਟ ਮੰਥ, ਅਗਲੇ ਸਾਲ, those questions still remain. ਕੈਨੇਡਾ ਦੇ ਐਡਮਿੰਟਨ ਦੇ ਇੱਕ ਨਾਮੀ ਬਿਲਡਰ ਅਤੇ ਗੁਰਦੁਆਰਾ ਸਿੱਖ ਟੈਂਪਲ ਦੇ ਪ੍ਰਧਾਨ ਬੂਟਾ ਸਿੰਘ ਗਿੱਲ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਹ ਘਟਨਾ ਮ੍ਰਿਤਕ ਬੂਟਾ ਸਿੰਘ ਗਿੱਲ, ਜਿਸ ਦਾ ਪਿਛਲਾ ਪਿੰਡ ਲਾਂਦੜਾ ਹੈ, ਉਸਦੇ ਕਾਰੋਬਾਰ ਦੇ ਨਾਲ ਜੁੜੀ ਇੱਕ ਕੰਸਟਰਕਸ਼ਨ ਸਾਈਟ ਉੱਤੇ ਵਾਪਰੀ ਦੱਸੀ ਜਾ ਰਹੀ ਹੈ, ਜੋ ਕਿ ਮਿਲਵੁੱਡ ਰਿਕ ਸੈਂਟਰ ਦੇ ਨੇੜੇ ਸਥਿਤ ਹੈ। ਮਿਲੀਆਂ ਖਬਰਾਂ ਦੇ ਅਨੁਸਾਰ ਹਮਲਾਵਰ ਨਿਕ ਧਾਲੀਵਾਲ ਵੀ ਕੰਸਟਰਕਸ਼ਨ ਦੇ ਕਿੱਤੇ ਨਾਲ ਬਤੌਰ ਰੂਫਰ ਜੁੜਿਆ ਹੋਇਆ ਸੀ। ਇਸ ਘਟਨਾ ਦਾ ਤੀਜਾ ਸ਼ਿਕਾਰ ਸਰਬਜੀਤ ਸਿੰਘ ਦੱਸਿਆ ਗਿਆ ਹੈ, ਜੋ ਇੱਕ ਸਿਵਲ ਇੰਜੀਨੀਅਰ ਹੈ, ਜੋ ਗੰਭੀਰ ਜ਼ਖਮੀ ਹਾਲਤ ਵਿੱਚ ਜ਼ਿੰਦਗੀ ਅਤੇ ਮੌਤ ਵਿਚਾਲੇ ਲੜਾਈ ਲੜ ਰਿਹਾ ਹੈ। ਤਿੰਨੋਂ ਵਿਅਕਤੀ ਕੰਸਟਰਕਸ਼ਨ ਸਾਈਟ ਉੱਤੇ ਮੌਜੂਦ ਸਨ ਜਦੋਂ ਗਿੱਲ ਅਤੇ ਧਾਲੀਵਾਲ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ, ਜਿਸ ਮਗਰੋਂ ਧਾਲੀਵਾਲ ਨੇ ਆਪਣੀ ਪਿਸਤੌਲ ਕੱਢੀ ਅਤੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਧਾਲੀਵਾਲ ਦੀ ਮੌਕੇ ਉੱਤੇ ਹੀ ਮੌਤ ਹੋ ਗਈ ਅਤੇ ਇੰਜੀਨੀਅਰ ਸਰਬਜੀਤ ਸਿੰਘ ਜ਼ਖਮੀ ਹੋ ਗਿਆ। ਸੂਤਰਾਂ ਦੇ ਅਨੁਸਾਰ ਘਟਨਾ ਉਪਰੰਤ ਨਿਕ ਧਾਲੀਵਾਲ ਨੇ ਖੁਦ ਨੂੰ ਵੀ ਗੋਲੀ ਮਾਰ ਲਈ ਅਤੇ ਮੌਕੇ ਉੱਤੇ ਹੀ ਮਾਰਿਆ ਗਿਆ। ਭਾਵੇਂ ਫਿਲਹਾਲ ਝਗੜੇ ਦਾ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ, ਪਰ ਚਰਚਾਵਾਂ ਦਾ ਦੌਰ ਜਾਰੀ ਹੈ। ਇੱਥੇ ਕੰਸਟਰਕਸ਼ਨ ਸਾਈਟ ਹੈ ਗਿੱਲ ਬਿਲਟ ਹੋਮਸ ਦੀ, ਅਤੇ ਉੱਥੇ ਗਿੱਲ ਬਿਲਟ ਹੋਮਸ ਦਾ ਜਿਹੜਾ ਓਨਰ ਹੈ ਉਹ ਅਤੇ ਨਾਲ ਜਿਹੜੀ ਆ ਉਹਦੇ ਵਰਕਰ ਸੀਗੇ, ਕੋਈ ਇਹਨਾਂ ਦੀ ਪਤਾ ਨਹੀਂ ਕੀ ਗੱਲ ਹੋਈ, ਉਹਨਾਂ ਨੇ ਇੱਕ ਵਰਕਰ ਨੇ ਸ਼ੂਟ ਕਰਤਾ। ਇੱਕ ਕੋਈ ਇੰਜੀਨੀਅਰ ਸੀਗਾ, ਮੈਨੂੰ ਉਹਦਾ ਨਾਂ ਦਾ ਨਹੀਂ ਪਤਾ, ਇੱਕ ਬੂਟਾ ਸਿੰਘ ਗਿੱਲ ਸੀਗਾ, ਉਹਦੇ ਲੱਗੀ ਆ, ਅਤੇ ਇੱਕ ਉਹ ਜਿਹੜਾ ਸ਼ੂਟਰ ਸੀਗਾ ਉਹਨੇ ਆਪਣੇ ਆਪ ਨੂੰ ਮਾਰ ਲਿਆ। ਨਹੀਂ, ਜਿਹੜੇ ਇੰਜੀਨੀਅਰ ਹੈ ਉਹ ਤਾਂ ਹੌਸਪੀਟਲ ਚਲ ਗਏ, ਉੱਥੇ ਜਾ ਕੇ ਗਏ ਆ ਅਤੇ ਉਹਨਾਂ ਦੀ ਟਰੀਟਮੈਂਟ ਹੋ ਰਹੀ ਆ, ਅਤੇ ਬੂਟਾ ਸਿੰਘ ਗਿੱਲ ਅਤੇ ਜਿਹੜਾ ਸਸਪੈਕਟ ਆ ਜਿਹੜਾ ਉਹਨਾਂ ਦੀ ਦੋਹਾਂ ਦੀ ਮੌਤ ਇੱਥੇ। ਮੈਕਸੀਕੋ ਦੇ ਵਿੱਚ ਸਵੇਰੇ 11 ਵਜੇ ਹਨੇਰਾ ਹੋ ਗਿਆ, ਜਿਸ ਨਾਲ ਸਾਲ ਦਾ ਪਹਿਲਾ ਪੂਰਨ ਸੂਰਜ ਗ੍ਰਹਿਣ ਲੱਗਿਆ। ਮੈਕਸੀਕੋ ਦੇ ਨਾਲ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲਿਆ। ਗ੍ਰਹਿਣ ਦੇ ਰਸਤੇ ਦੇ ਵਿੱਚ ਆਉਣ ਵਾਲੇ ਸੂਬਿਆਂ ਦੇ ਵਿੱਚ ਕਰੀਬ 4 ਮਿੰਟ 28 ਸਕਿੰਟ ਤੱਕ ਦਿਨ ਵੇਲੇ ਹਨੇਰਾ ਛਾਇਆ ਰਿਹਾ। ਇਸ ਦੇ ਨਾਲ ਹੀ 54 ਦੇਸ਼ਾਂ ਵਿੱਚ ਸੂਰਜ ਗ੍ਰਹਿਣ ਲੱਗਿਆ। ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਕਿਹਾ ਹੈ ਕਿ ਹੁਣ ਅਜਿਹਾ ਸੂਰਜ ਗ੍ਰਹਿਣ ਅਮਰੀਕਾ ਦੇ ਵਿੱਚ ਅਗਲੇ 21 ਸਾਲਾਂ ਤੱਕ ਨਹੀਂ ਦੇਖਿਆ ਜਾ ਸਕੇਗਾ। 2017 ਤੋਂ ਬਾਅਦ ਇਹ ਪਹਿਲੀ ਵਾਰ ਸੀ ਜਦੋਂ ਉੱਤਰੀ ਅਮਰੀਕਾ ਵਿੱਚ ਕੁੱਲ ਸੂਰਜ ਗ੍ਰਹਿਣ ਦੇਖਿਆ ਗਿਆ। ਨਾਸਾ ਦੇ ਅਨੁਸਾਰ ਕੁੱਲ ਸੂਰਜ ਗ੍ਰਹਿਣ ਦੀ ਜੋ ਹੱਦ ਹੈ ਉਹ 10 ਸਕਿੰਟ ਤੋਂ 7.5 ਮਿੰਟ ਤੱਕ ਹੋ ਸਕਦੀ ਹੈ। 2017 ਦੇ ਵਿੱਚ ਇਹ ਸਮਾਂ 2 ਮਿੰਟ 42 ਸਕਿੰਟ ਸੀ। ਪੂਰਾ ਸੂਰਜ ਗ੍ਰਹਿਣ 4 ਮਿੰਟ 28 ਸਕਿੰਟ ਤੱਕ ਰਿਹਾ। ਇਸ ਤੋਂ ਇਲਾਵਾ ਅਧਿਕਾਰੀਆਂ ਮੁਤਾਬਕ ਸੂਰਜ ਗ੍ਰਹਿਣ ਦੇਖਣ ਲਈ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਕਰੀਬ 50 ਲੱਖ ਲੋਕ ਅਮਰੀਕਾ ਪਹੁੰਚੇ। ਗ੍ਰਹਿਣ ਦੀ ਸ਼ੁਰੂਆਤ ਤੋਂ ਲੈ ਕੇ ਪੂਰਨ ਗ੍ਰਹਿਣ ਤੱਕ ਲਗਭਗ 80 ਮਿੰਟ ਲੱਗੇ। ਇਸ ਤੋਂ ਬਾਅਦ ਗ੍ਰਹਿਣ ਨੂੰ ਪੂਰੀ ਤਰ੍ਹਾਂ ਗਾਇਬ ਹੋਣ ਵਿੱਚ 80 ਮਿੰਟ ਹੋਰ ਲੱਗ ਗਏ। ਦੱਸ ਦਈਏ ਕਿ ਇਸ ਤੋਂ ਬਾਅਦ ਨਾਸਾ ਨੇ ਸੂਰਜ ਤੋਂ ਨਿਕਲਣ ਵਾਲੀ ਸੂਰਜੀ ਊਰਜਾ ਅਤੇ ਵਾਤਾਵਰਣ ਉੱਤੇ ਇਸ ਦੇ ਪ੍ਰਭਾਵ ਨੂੰ ਜਾਣਨ ਦੇ ਲਈ ਗ੍ਰਹਿਣ ਦੌਰਾਨ ਸਾਊਂਡਿੰਗ ਰਾਕੇਟ ਲਾਂਚ ਕੀਤੇ। ਜਾਂਦਿਆਂ ਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਸੁਰਖੀਆਂ ਉੱਤੇ। ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਅਮਰੀਕੀ ਅਦਾਲਤ ਤੋਂ ਵੱਡਾ ਝਟਕਾ। ਕੇਸ ਦੀ ਸੁਣਵਾਈ ਦੀ ਥਾਂ ਬਦਲਣ ਦੀ ਅਪੀਲ ਅਦਾਲਤ ਨੇ ਕੀਤੀ ਖਾਰਜ।
ਚੀਨ ਅਤੇ ਅਮਰੀਕਾ ਦੇ ਰਿਸ਼ਤਿਆਂ ਦੇ ਵਿੱਚ ਇੱਕ ਵਾਰ ਫਿਰ ਤਣਾਅ। ਚੀਨ ਨੇ ਅਮਰੀਕਾ ਉੱਤੇ ਲਗਾਇਆ ਇਲਜ਼ਾਮ, ਸਾਡੇ ਵਿਦਿਆਰਥੀਆਂ ਨੂੰ ਜ਼ਬਰਦਸਤੀ ਦੇਸ਼ ਦੇ ਵਿੱਚੋਂ ਕੱਢਿਆ ਜਾ ਰਿਹਾ ਬਾਹਰ। ਜਵਾਬੀ ਕਾਰਵਾਈ ਦੀ ਦਿੱਤੀ ਚੇਤਾਵਨੀ। ਅਗਲੇ 5 ਸਾਲਾਂ ਦੇ ਵਿੱਚ ਡਿਫੈਂਸ ਉੱਤੇ $8 ਬਿਲੀਅਨ ਖਰਚ ਕਰੇਗੀ ਕੈਨੇਡਾ ਦੀ ਸਰਕਾਰ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀਤਾ ਗਿਆ ਐਲਾਨ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੁਹਾਨੂੰ ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।